ਰੇੜੀ ਆਪਾਂ ਟੋਕਰੇ ਸਾਰਿਆਂ ਨੇ ਵੇਖੇ ਹੁਣੇ ਹਨ ਡੰਡੀ ਅੱਜ ਤੋਂ 20 ਸਾਲ ਪਹਿਲਾਂ ਟੋਕਰੇ ਬਣਾਉਣ ਦਾ ਬਹੁਤ ਰਿਵਾਜ ਸੀ ਜੋ ਕਿ ਤੂਤ ਦੀਆਂ ਛਟੀਆਂ ਤੋਂ ਬਣਦੇ ਹਨ ਡੰਡੀ ਪਹਿਲਾਂ ਹਰ ਇੱਕ ਘਰ ਵਿੱਚ ਟੋਕਰੇ ਜ਼ਰੂਰ ਹੁੰਦੇ ਸਨ ਜੋ ਕਿ ਵਿਆਹ ਸ਼ਾਦੀਆਂ ਵਿੱਚ ਮਠਿਆਈ ਰੱਖਣ ਲਈ ਆਲੂ ਗੰਡੇ ਅਤੇ ਹੋਰ ਸਬਜ਼ੀ ਰੱਖਣ ਲਈ ਵਰਤੇ ਜਾਂਦੇ ਸਨ ਡੰਡੀ ਪਸ਼ੂਆਂ ਦਾ ਗੋਹਾ ਕੂੜਾ ਰੂੜੀ ਚੱਕ ਲਿਜਾਣ ਲਈ ਵੀ ਟੋਕਰੇ ਦੀ ਵਰਤੋਂ ਕੀਤੀ ਜਾਂਦੀ ਸੀ ਪਰ ਅੱਜ ਕੱਲ੍ਹ ਤੂਤ ਲੋਕਾਂ ਨੇ ਪੱਟ ਦਿੱਤੇ ਹਨ ਅਤੇ ਤੂਤਾਂ ਦੇ ਟੋਕਰੇ ਬਣਾਉਣ ਵਾਲੇ ਅਲੋਪ ਹੋ ਰਹੇ ਹਨ ਡੰਡੀ ਤੂਤਾਂ ਦੇ ਟੋਕਰੇ ਬਾਵਰੀਆਂ ਬਰਾਦਰੀ ਬਣਾਉਂਦੀ ਹੈ ਡੰਡੀ ਮਾਗ ਫਗਣ ਮਹੀਨੇ ਜਦੋਂ ਤੂਤ ਦੇ ਦਰਖਤ ਦੇ ਪੱਤੇ ਝੜ ਜਾਂਦੇ ਹਨ ਤਾਂ ਕਿਸਾਨ ਤੂਤ ਦੀਆਂ ਟਾਹਣੀਆਂ ਨੂੰ ਆਰੀ ਨਾਲ ਵੱਢ ਦਿੰਦਾ ਹੈ ਡੰਡੀ 1-2 ਦਿਨਾਂ ਬਾਅਦ ਘਰੇ ਲਿਜਾ ਕੇ ਉਹ ਟੋਕਰੀ ਬਣਾਉਣ ਵਾਲੇ ਨੂੰ ਲੈ ਕੇ ਆਉਂਦਾ ਹੈ ਡੰਡੀ ਸਭ ਤੋਂ ਪਹਿਲਾਂ ਟੋਕਰੀ ਬਣਾਉਣ ਵਾਲਾ ਆਦਮੀ ਤੂਤਦੀਆਂ ਨਰੋਈਆਂ ਛਟੀਆਂ ਤਿੱਖੇ ਦਾਤ ਨਾਲ ਛਾਂਗ ਲੈਂਦਾ ਹੈ ਅਤੇ ਇਹਨਾਂ ਨੂੰ ਦੋ ਫਾੜ ਕਰ ਲੈਂਦਾ ਹੈ ਡੰਡੀ ਟੋਕਰੇ ਬਣਾਉਣ ਵਾਲਾ ਆਦਮੀ ਆਪਣੇ ਬੈਠਣ ਲਈ ਥੋੜਾ ਨੀਵਾ ਜਿਹਾ ਥਾਂ ਬਣਾ ਲੈਂਦਾ ਹੈ ਜਿਸ ਨੂੰ ਕੇ ਟੋਕਰੇ ਦਾ ਬੇਸ ਬਣਾਉਣਾ ਕਹਿੰਦੇ ਹਨ ਡੰਡੀ ਹੁਣ ਛਟੀਆਂ ਨੂੰ ਚਾਰਾਂ-ਚਾਰਾਂ ਨੂੰ ਇੱਕ ਦੂਜੇ ਉੱਤੇ ਬਰਾਬਰ ਲੰਬਾਈ ਉੱਤੇ ਰੱਖ ਲੈਂਦਾ ਹੈ ਡੰਡੀ ਤੂਤਦੀਆਂ ਛਟੀਆਂ ਨਰਮ ਹੋਣ ਕਰਕੇ ਮੁੜ ਸਟਾਰਟ ਜਾਂਦੀਆਂ ਹਨ ਪਰ ਟੁੱਟਦੀਆਂ ਨਹੀਂ ਡੰਡੀ ਹੁਣ ਟੋਕਰੇ ਬਣਾਉਣ ਵਾਲਾ ਇਹਨਾਂ ਛਟੀਆਂ ਨੂੰ ਮਰੋੜ ਕੇ ਇੱਕ ਦੂਜੇ ਨਾਲ ਮੜ ਕੇ ਦਾਤਨਾਰ ਠੋਕ ਠੋਕ ਕੇ ਮਜ਼ਬੂਤ ਬਣਾਈ ਜਾਂਦਾ ਹੈ ਡੰਡੀ ਇਸ ਨੂੰ ਟੋਕਰੇ ਦਾ ਥੱਲੜਲਾ ਭਾਗ ਜਾਂ ਟੋਕਰੇ ਦਾ ਬੇਸ ਬਣਾਉਣਾ ਆਖਿਆ ਜਾਂਦਾ ਹੈ ਡੰਡੀ ਟੋਕਰੇ ਬਣਾਉਣ ਵਾਲਾ ਆਦਮੀ ਇਸ ਵਿੱਚ ਬੈਠ ਜਾਂਦਾ ਹੈ ਡੰਡੀ ਹੌਲੀ-ਹੌਲੀ ਆਦਮੀ ਇਸ ਟੋਕਰੇ ਵਿੱਚੋਂ ਉਤਾਂ ਨੂੰ ਟੋਕਰੇ ਨੂੰ ਨਰਮ ਸ਼ਾਂਗੀਆਂ ਹੋਈਆਂ ਛਟੀਆਂ ਨਾਲ ਟੋਕਰਾ ਬਣਾਈ ਜਾਂਦਾ ਹੈ ਡੰਡੀ ਉਸ ਤੋਂ ਬਾਅਦ ਜਦੋਂ ਟੋਕਰਾ ਬਣ ਜਾਂਦਾ ਤਾਂ ਇਸ ਦੀ ਸਫਾਈ ਕਰ ਦਿੱਤੀ ਜਾਂਦੀ ਹੈ ਭਾਗ ਵਾਧੂ ਟਾਹਣੀਆਂ ਕੱਟ ਦਿੱਤੀਆਂ ਜਾਂਦੀਆਂ ਹਨ ਡੰਡੀ ਇਸ ਤਰ੍ਹਾਂ ਟੋਕਰਾ ਬਣ ਕੇ ਤਿਆਰ ਹੋ ਜਾਂਦਾ ਹੈ ਡੰਡੀ ਅੱਜਕੱਲ ਨਵੀਂ ਪੀੜੀ ਟੋਕਰੇ ਬਣਾਉਣਾ ਨਹੀਂ ਸਿੱਖਦੀ ਡੰਡੀ ਕਾਰਨ ਟੋਕਰੇ ਬਣਾਉਣ ਵਾਲੇ ਹੁਣ ਪਿੰਡਾਂ ਵਿੱਚ ਟਾਵੇਂ ਟਾਵੇਂ ਹੀ ਰਹਿ ਗਏ ਹਨ ਡੰਡੀ ਅੱਜਕੱਲ ਟੋਕਰੇ ਵੀ ਸੱਭਿਆਚਾਰਕ ਮੇਲਿਆਂ ਦਾ ਅਤੇ ਗਿੱਧਿਆਂ ਦਾ ਅਤੇ ਯੂਥ ਫੈਸਟੀਵਲ ਦਾ ਸ਼ਿੰਗਾਰ ਬਣਦੇ ਹਨ ਡੰਡੀ ਮੂੰਗੀ ਦੀ ਦਾਲ ਨੂੰ ਕਈ ਤਰੀਕਿਆਂ ਨਾਲ ਖਾਦਾ ਜਾ ਸਕਦਾ ਹੈ ਜਿਵੇਂ ਕਿ ਮੂੰਗੀ ਦੀ ਚਾਟ ਸੁਪਾਉਟ ਅਤੇ ਸਬਜੀ ਬਣਾਉਣਾ ਡੰਡੀ ਇਹ ਦਾਲ ਸਵਾਦਿਸ਼ਟ ਹੋਣ ਦੇ ਨਾਲ ਨਾਲ ਸਰਦੀਆਂ ਵਿੱਚ ਵੀ ਸਰੀਰ ਨੂੰ ਗਰਮ ਰੱਖਦੀ ਹੈ ਡੰਡੀ ਇਸ ਦੇ ਸੇਵਨ ਨਾਲ ਇਮਿਊਨਿਟੀ ਮਜ਼ਬੂਤ ਹੋਣ ਦੇ ਨਾਲ-ਨਾਲ ਸਰਦੀਆਂ ਵਿੱਚ ਪਾਚਨ ਤੰਤਰ ਨਾਲ ਜੁੜੀਆਂ ਸਮੱਸਿਆਵਾਂ ਨੂੰ ਵੀ ਆਸਾਨੀ ਨਾਲ ਠੀਕ ਕੀਤਾ ਜਾ ਸਕਦਾ ਹੈ ਡੰਡੀ ਹਰੀ ਮੂੰਗੀ ਦੀ ਦਾਲ ਖਾਣ ਨਾਲ